हेलो गाइस, की हाल चाल सारे दे। आई होप तुम सारे ठीक हो गए। तो अज अं पहला व्लॉग बना लगे हाँ। तो अटारी अं जाना अज तो पहला अं जगावे जाना उ गुरद्वारा साहब है चविंडा कलां पिंड च। तो उत्थे आपां दुध चढ़ा गए तो फिर आप अटारी की जर्नी शुरू करांगे। तो चलो पहला जगावे जाने हैं तो फिर अटारी जावांगे। चलो चलते हैं। आज गावा चौंक के अंदर आ गए हैं तो थोड़ा ही रह गया रहा तो हम उत्थे मिलते सीधा ही आपां। तो अहीं हुण गुरद्वारा साहिब पहुँच गए हैं। दुध रख के तो फिर अहीं फिर मिलते हैं तुहानूं। तो चलो गुरद्वारा साहिब जाने अहीं। हाथ धो लिए आप थोड़े जे यार, पानी बड़ा ठंडा। तो चलो चलते हैं अपना गुरद्वारा साहब। आ पानी गर्मी है ना। यार गुरद्वारा साहब की कंस्ट्रक्शन चल रही है। महाराज की देह इन्होंने लंगर हाल च रखी है। हम आप लंगर हाल से चलते हैं। हम अं अंदर चलने हूँ अं अंदर चले मथा मुथा टेका तो दुध न भोग लवा के फिर लंगर हाल थले दुध पा आवे। तो चलो हूँ उसे जाने तो सियाल तीर तो फर्श ठंडा तो पैर हड्डी बड़े दे जे। अहीं मत्था मुत्था टेक के आ गए हैं तो हुण अहीं दुध चढ़ाउण चले हैं। हुण अहीं खीर खा के तो फिर अहीं तुरदे हां इत्थों। खीर खा के फिर अहीं गल करदे हां तुहाडे नाल। तो गाइस हुण आपां खीर खा के बाहर निकल चुके हैं। तो ये गुरद्वारे का बड़ा वधिया इतिहास है। जे किसी ने वेखना हो आपू खा सकते हैं। पर निकी जी चढ़ गए थे बड़ा वाला बोर्ड लगा है इतिहास का। आमन फड़ी हुए मैं दिखा तू सामने तीन वेख सकते जो बोर्ड लगा हुआ उत्ते सारा इतिहास गुरद्वारा साहब का लिखा हुआ जी। मैं लागे जाके विखा दिया तू। इतों अगे मैं जा नहीं सकता उधर लंगर पक रहा है। बहुत ही वधिया गुरद्वारा साहब बनया हो पिंड चवंडा कलां चगावां तों थोड़ा है कि जिसने भी आना हो आ के वेख सकता है गुरद्वारे। चलो हुण तुहानूं मिलदे हां सीधा अटारी वाली सड़क ते। मन आडा दया बरतन धोण सेवा कर। हुण मैं चलिया घा सुट्टण। इतों कहिंदे डंगरां नूं घा जा के पाईए ते बड़ा वधिया हुंदा। बड़ी संगत आँदी इतने घा लैन चढ़ावा बड़ा चढ़ता इतने। गुरद्वारा बड़ा मशहूर है। बचपन तो मैं आंदा इतने तो हूँ आप आए वे हो गए। चलो घा तोड़िए आ जा अमन घा तोड़िए। तो हूँ अं घा तोड़ लगे हैं। तो अमन मेरे ना पिछली बार भी आया उदो भी अं घा तोड़ के खड़िया उदो अं भुलेखे ना पार्क च जा घा पुटन दिया भी घा तो इत ठीक ठाक जी है। इन्ना घा नहीं है घा ठंडा बड़ा है तो पैर पूरे ठंडे जे हम वेखो घा लभन नहीं दिया घा मतलब उन्होंने पहले कट के रखा है। चलो इसो तोड़ नहीं फिर हाथी थे हाथ भी नहीं
ਪੱਤਰ ਦਿੰਦੇ ਹਾਂ ਅਤੇ ਤੁਹਾਨੂੰ ਮਿਲਦੇ ਹਾਂ ਸੜਕਦੇ ਹੀ ਸਿੱਧਾ ਬਾਹਰ ਨਿਕਲ ਆਏ ਹਾਂ ਅਸੀਂ ਚੱਲਦੇ ਹਾਂ ਫਿਰ ਵਿਹਨੇ ਮੋਟਰਸਾਈਕਲ 'ਤੇ ਜਾ ਕੇ ਅਤੇ ਬੂਟ ਬੂਟ ਪਾ ਲਈਏ ਅਤੇ ਚੱਲਦੇ ਹਾਂ ਹੁਣ ਵਿਹਨੇ ਕਿੱਧਰ ਜਾਣਾ ਅਟਾਰੀਏ ਸਾਈਡ 'ਚ ਅਸੀਂ ਬੂਟ ਬੂਟ ਪਾ ਕੇ ਮਿਲਦੇ ਹਾਂ ਤੁਹਾਨੂੰ ਅਸੀਂ ਗੁਰਦੁਆਰੇ ਸਾਹਿਬ ਤੋਂ ਤੁਰ ਕੇ ਹੋਏ ਹਾਂ ਅਤੇ ਹੁਣ ਅਸੀਂ ਸਿੱਧਾ ਜਾਣਾ ਅਟਾਰੀ ਵੱਲ 9 ਜਾਂ 10 ਕਿਲੋਮੀਟਰ ਦਾ ਹੈਗਾ ਫਾਸਲਾ ਅਤੇ ਹੁਣ ਤੁਹਾਨੂੰ ਉੱਥੇ ਮਿਲਦੇ ਹਾਂ ਚਲੋ ਚੱਲਦੇ ਹਾਂ ਗਾਈਜ਼ ਹੁਣ ਆਪਾਂ ਪਹੁੰਚ ਚੁੱਕੇ ਹਾਂ ਅਟਾਰੀ ਅਤੇ ਸਾਹਮਣੇ ਆ ਸਾਡੇ ਕੀ ਵਾਹਗਾ ਬੋਰਡਰ ਅਤੇ ਚਲੋ ਹੁਣ ਚੱਲਦੇ ਹਾਂ ਵਾਹਗਾ ਬੋਰਡਰ ਅਤੇ ਸਟਾਰਟ ਕਰਦੇ ਹਾਂ ਆਪਣੀ ਜਰਨੀ ਮਾਮੇ ਬੈਠੇ ਹੋਏ ਡੱਬ ਬੱਚੀ ਬਹੁਤ ਥੱਲੇ ਕੋਪੀ ਰਾਈਟ ਆ ਸਕਦਾ ਆ ਤੇ ਆਪਾਂ ਗਾਣੇ ਮਾਫ ਕਰਿਓ ਕਿਉਂਕਿ ਸਾਡੇ ਕੋਲ ਮਾਈਕ ਤਾਂ ਹੈਗਾ ਨੀ ਜੇ ਫਸਟ ਫਿਰ ਮਿਲਾਂਗੇ ਤੇ ਉਹਨੇ ਇੱਕ ਵੀਰ ਨੂੰ ਉਹਨੇ ਸਾਨੂੰ ਖੜਨਾ ਅੰਦਰ ਚਲੋ ਫੋਨ ਲਾਈਏ ਫੋਨ ਲਾ ਕੇ ਤੁਹਾਨੂੰ ਮਿਲਣ ਅੰਦਰ ਐਂਟਰੀ ਜੇ ਹੋ ਗਈ ਸਾਡੇ ਅਤੇ ਅੰਦਰ ਜਾਣ ਨਹੀਂ ਦਿੰਦੇ ਸੀ ਅਤੇ ਅਸੀਂ ਕਿਹਾ ਕਹਿੰਦੇ 12 ਵਜੇ ਜਾਣਾ ਸੀ ਕਿਹਾ ਟਾਈਮ ਵੇਖ ਲਓ 12 ਵੱਜ ਗਏ ਅਤੇ ਕਹਿੰਦੇ ਜਾਓ ਅਤੇ ਹੁਣ ਅਸੀਂ ਅੰਦਰ ਆ ਗਏ ਹਾਂ ਅਤੇ ਸ਼ਾਹੀ ਕਿਲੇ ਜਾਵਾਂਗੇ ਅਟਾਰੀ ਸਾਹਮਣੇ ਸਾਡੇ ਅਸੀਂ ਜਾਣ ਚਾਹੁੰਦੇ ਕਿਉਂਕਿ ਸ਼ਾਹੀ ਕਿਲੇ ਵੇਖ ਲਾ ਮਗਰ ਸ਼ਾਹੀ ਕਿਲੇ ਹੇਲੋ ਆ ਸ਼ਾਹੀ ਕਿਲਾ ਲੋਕ ਤਰਸਦੇ ਹੋਣਗੇ ਅਤੇ ਭਾਰ ਅਸੀਂ ਸ਼ਾਹੀ ਕਿਲੇ ਜਾ ਗਏ ਹਾਂ ਅਤੇ ਹੁਣ ਅੰਦਰ ਆ ਗਏ ਜੇ ਸ਼ਾਹੀ ਕਿਲੇ ਦੇ ਅਤੇ ਵਿਧੀ ਪਾਰਕਿੰਗ ਇੱਥੇ ਆ ਪਾਰਕਿੰਗ ਪਾਰਕਿੰਗ ਨਹੀਂ ਨਹੀਂ ਸ਼ਾਹੀ ਕਿਲੇ ਪਾਰਕਿੰਗ ਸ਼ਾਹੀ ਕਿਲੇ ਜਾਣਾ ਐਂਟਰੀ ਹੋ ਗਈ ਸਾਡੀ 12 ਰੁਪਏ ਲੈਂਦੇ ਜੀ ਅਤੇ ਸਾਡੇ ਕੋਲ 2 ਰੁਪਏ ਟੁੱਟੇ ਨਹੀਂ ਸੀ ਅਤੇ ਅਸੀਂ 10 ਰੁਪਏ 'ਚ ਨਿਬੇੜਾ ਕੰਮ ਅਤੇ ਉਸ ਇੱਧਰ ਕਿਤੇ ਸ਼ਾਇਦ ਕਹਿੰਦੇ ਇੱਧਰ ਸ਼ਾਇਦ ਉਹ ਮੋਟਰਸਾਈਕਲ ਲੱਗੇ ਅਤੇ ਅੰਦਰ ਕਹਿ ਨਹੀਂ ਖੜਨਾ ਅੰਦਰ ਐਂ ਵੀ ਖੜ ਲੈਂਦੇ ਕੁਛ ਇੱਥੇ ਯਾਰ ਲਾ ਦੇ ਯਾਰ ਇੱਥੇ ਲਾ ਦੇ ਅਸੀਂ ਆ ਗਏ ਹਾਂ ਅਤੇ ਹੁਣ ਪਾਰਕ ਕਰਕੇ ਅਤੇ ਚੱਲਦੇ ਹਾਂ ਸ਼ਾਹੀ ਕਿਲੇ ਵੱਲ ਨੂੰ ਹੁਣ ਪਾਰਕ ਕਰਦੇ ਹਾਂ ਲਾ ਦੇ ਵੀਰ ਲਾ ਦੇ ਪਾਰਕਿੰਗ ਇੱਥੇ ਬਹੁਤ ਵੱਡੀ ਆ ਅਤੇ ਮੋਟਰਸਾਈਕਲ ਇੱਥੇ 2-4 ਲੱਗੇ ਆ ਚੜੋ ਵੀਰ ਜੀ ਕੰਨ 'ਤੇ ਸਾਹਮਣੇ ਪਾਕਿਸਤਾਨ ਵੀਰੇ ਕੰਨ 'ਤੇ ਚੜ ਜਾ ਸਾਰਿਆਂ ਨੂੰ ਐਂ ਵਧੀਆ ਵਿਊ ਦਿਖਣਾ ਚਾਹੀਦਾ ਇੱਧਰ ਐਂ ਚੜੋ ਇੱਥੇ ਕੰਨ 'ਤੇ ਐਂ ਵਿਖਾਓ ਸਾਹਮਣੇ ਸ਼ਾਹੀ ਕਿਲਾ ਅਤੇ ਪਾਕਿਸਤਾਨ ਦਾ ਝੰਡਾ ਇਹਨੂੰ ਪਤਾ ਨਹੀਂ ਹੈ ਜੇ ਪਹਿਲੀ ਰਾਇਆ
ਸ਼ਾਹੀ ਕਿਲ੍ਹਾ ਨਹੀਂ, ਉਹ ਵਾਹਗਾ ਬਾਰਡਰ ਦੀ ਐਂਟਰੀ ਹੈ। ਸ਼ਾਹੀ ਕਿਲ੍ਹਾ ਇੱਧਰਲੀ ਸਾਈਡ ਹੈ, ਉਹ ਤੁਹਾਨੂੰ ਵਿਖਾਉਂਦੇ ਹਾਂ, ਉਹ ਪਰਲੀ ਸਾਈਡ ਪਾਕਿਸਤਾਨ। ਇੱਥੇ ਮੇਲੇ ਵਾਲਾ ਪੂਰਾ ਹਿਸਾਬ ਹੈ। ਆਹ ਪਤਾ ਹੈ ਆਈਸੋ ਹੁੰਦੀ ਹੈ। ਤੁਸੀਂ ਇੱਥੇ ਸ਼ੋਪਿੰਗ ਕਰਨ ਵੀ ਆ ਸਕਦੇ ਜੀ, ਬੜੀ ਵਧੀਆ ਜਗ੍ਹਾ ਹੈ। ਜੁੱਤੀਆਂ ਹਰ ਇੱਕ ਚੀਜ਼, ਕੱਪੜੇ ਸਾਰਾ ਕੁਝ ਮਿਲ ਜਾਂਦਾ। ਅਤੇ ਨਿਆਣਿਆਂ ਗੇਮਸ ਵੀ ਹੈਗੀਆਂ ਇੱਥੇ। ਫੂਡ ਦੇ ਬਾਰੇ ਸਾਊਥ ਇੰਡੀਅਨ ਮੈਨਿਊ, ਪਨੀਰ ਡੋਸਾ, ਮਸਾਲਾ ਡੋਸਾ, ਪਨੀਰ ਡੋਸਾ, ਵਡਾ ਸੈਂਬਰ, ਇਡਲੀ ਸਾਂਬਰ, ਲੱਸੀ, ਸੈਂਡਵਿਚ, ਬਰਗਰ, ਸਵੀਟ ਕੋਰਨ ਜੂਸ, ਕੋਲਡ ਡਰਿੰਕ, ਕੌਫੀ, ਟੀ, ਵਾਟਰ ਬੋਟਲ, ਸ਼ਾਹੀ ਸ਼ਾਮਸਿੰਘ ਅਟਾਰੀ, ਜਿਨ੍ਹਾਂ ਦੇ ਨਾਂ 'ਤੇ ਅਟਾਰੀ ਪਿੰਡ ਦਾ ਨਾਮ ਪਿਆ ਆ, ਉਹ ਉਹਨਾਂ ਦਾ ਵੇਖਾਂਗੇ ਸਮਾਧ ਦੇ ਨਾਲੇ। ਉਹਨਾਂ ਦੀ ਹਵੇਲੀ ਵਿਖਾਉਂਦੇ ਤੁਹਾਨੂੰ, ਕਹਿੰਦੇ ਬੜੀ ਵਧੀਆ ਹਵੇਲੀ ਪੁਰਾਣੇ ਜ਼ਮਾਨੇ ਦੀ, ਅਤੇ ਉਹਨਾਂ ਦੀ ਸਮਾਧ ਵੀ ਵਿਖਾਵਾਂਗੇ ਤੁਹਾਨੂੰ। ਚਲੋ ਫਿਰ ਚੱਲੀਏ ਉੱਥੇ। ਸਾਡਾ ਝੰਡਾ ਤਾਂ ਲੱਗਾ ਨਹੀਂ, ਅਤੇ ਚਲੋ ਪਾਕਿਸਤਾਨ ਦਾ ਵੇਖ ਲੈਂਦੇ ਹਾਂ। ਉਹ ਪਰਲੀ ਸਾਈਡ ਪਾਕਿਸਤਾਨ ਹੈ, ਟੱਪ ਕੇ ਜਾ ਸਕਦੇ। 4 ਵਜੇ ਹੁੰਦੀ ਆ ਅਤੇ ਐਂਟਰੀ 3 ਵਜੇ ਆ, ਅਤੇ ਅਸੀਂ ਟਾਈਮ ਨਾਲ ਆ ਗਏ ਹਾਂ। ਇੰਨਾ ਨਾਲੇ ਸਾਡੇ ਕੋਲ ਟਾਈਮ ਨਹੀਂ ਹੈਗਾ, ਇੰਨਾ ਟਾਈਮ ਨਹੀਂ ਹੈਗਾ, ਹੋਰ ਵੀ ਕਿਤੇ ਜਾਣਾ ਹੈ, ਅਤੇ ਚਲੋ ਫਿਰ ਚੱਲੀਏ ਹੁਣ ਵਾਪਸ। ਹੁਣ ਚੱਲੇ ਜੀ ਆਪਾਂ ਬਾਹਰ, ਪਾਰਕਿੰਗ 'ਚ ਆ ਗਏ ਹਾਂ, ਅਤੇ ਹੁਣ ਮੋਟਰਸਾਈਕਲ 'ਤੇ ਬਹਿੰਦੇ ਅਤੇ ਨਿਕਲਦੇ ਹਾਂ ਬਾਹਰ ਨੂੰ।
ਫਿਰ ਬਾਹਰ ਜਾ ਕੇ ਤੁਹਾਨੂੰ ਤੁਹਾਨੂੰ ਬੜਾ ਹੋਸਟਲ ਕੋਲ ਹੁੰਦੇ ਉੱਧਰ ਦੇ ਪਿੰਡਾਂ ਪੁੰਡਾਂ ਦੀ ਜੇ ਹੋ ਸਕੇ ਤੁਹਾਨੂੰ ਦੇਖ ਸਕੇ ਉਹ ਸਾਹਮਣੇ ਤਾਰਾਂ ਜੇ ਅਤੇ ਤਾਂ ਕਰਕੇ ਕੋਈ ਕਲੀਅਰ ਦਿਖਣ ਨਹੀਂ ਗਿਆ ਨਾ ਅਤੇ ਉਹ ਝੰਡਾ ਪਾਕਿਸਤਾਨ ਦਾ ਅਤੇ ਜਿੱਥੇ ਪਰੇਡ ਪਰੂਡ ਹੁੰਦੀ ਹੈ ਅਤੇ ਉੱਧਰ ਉਹਨਾਂ ਦਾ ਗੇਟ ਆ ਚਲੋ ਫਿਰ ਚੱਲਦੇ ਹਾਂ ਉੱਥੇ ਸਮਾਧ ਸ਼ਾਮ ਸਿੰਘ ਧਾਰੀ ਜੀ ਦੀ ਵੇਖਣ ਚਲੋ ਅਤੇ ਤੁਹਾਨੂੰ ਮਿਲਦੇ ਉੱਥੇ ਜਾ ਕੇ।